ਸਤਿ ਸ਼੍ਰੀ ਅਕਾਲ ਫਰੈਂਡ, ਅੱਜ ਆਪਾਂ ਕਰੇਲੇ ਸਬਜ਼ੀ ਬਣਾਵਾਂਗੇ, ਕੱਟ ਕੇ ਕਰੇਲੇ ਬਣਾਵਾਂਗੇ ਆਪਾਂ। ਇਹਦੇ ਵਿੱਚ ਪਿਆਜ਼ ਵਗੈਰਾ ਪਾ ਕੇ ਅਤੇ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਅਤੇ ਬਹੁਤ ਆਸਾਨੀ ਨਾਲ ਬੜੀ ਜਲਦੀ ਬਣ ਜਾਂਦੀ ਹੈ। ਇਹਦੇ ਆਪਾਂ ਕਰੇਲਿਆਂ ਨੂੰ ਪਹਿਲਾਂ ਧੋ ਕੇ ਸਾਫ਼ ਕਰ ਲਏ ਆ। ਆਹ ਦੇਖੋ ਸਾਰੇ ਕਰੇਲੇ ਧੋ ਕੇ ਮੈਂ ਸਾਫ਼ ਕਰ ਲਏ, ਇਹਨੂੰ ਹੁਣ ਮੈਂ ਛਿੱਲੂੰਗੀ ਅਤੇ ਕੱਟੂੰਗੀ। ਇਹਨਾਂ ਨੂੰ ਹੁਣ ਬਾਅਦ 'ਚੋਂ ਨਹੀਂ ਧੋਊਂਗੀ ਮੈਂ, ਇਸ ਕਰਕੇ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕੀਤਾ ਹੋਇਆ ਮੈਂ ਇਹਨਾਂ ਨੂੰ। ਹੁਣ ਮੈਂ ਇਸ ਤੋਂ ਬਾਅਦ ਇਹਦਾ ਮਸਾਲਾ ਤਿਆਰ ਕਰੂੰਗੀ ਅਤੇ ਉਸ ਤੋਂ ਬਾਅਦ ਫਿਰ ਬਾਕੀ ਦਾ ਪ੍ਰੋਸੈਸ ਤੁਹਾਨੂੰ ਦਿਖਾਊਂਗੀ। ਓਕੇ, ਕਰੇਲੇ ਦੇਖੋ ਆਪਾਂ ਕੱਟ ਕੇ ਤਿਆਰ ਕਰ ਲਏ ਹੋਏ ਆ। ਵਿੱਚੋਂ ਜਿਹੜੇ ਪੱਕੇ ਬੀਜ ਸੀ ਆਪਾਂ ਕੱਢਤੇ, ਬਾਕੀ ਆਪਾਂ ਉੱਦਾਂ ਹੀ ਰੱਖ ਲਏ ਹੋਏ ਆ। ਹੁਣ ਆਪਾਂ ਇੱਥੇ ਨਮਕ ਲਾ ਕੇ ਥੋੜ੍ਹੀ ਦੇਰ ਲਈ ਰੱਖ ਦਾਂਗੇ ਇਹਨੂੰ। ਨਮਕ ਇੱਥੇ ਪਾ ਕੇ ਆਪਾਂ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਥੋੜ੍ਹੀ ਦੇਰ ਲਈ ਰੱਖ ਦੇਵਾਂਗੇ। ਉੱਨੀ ਦੇਰ ਆਪਾਂ ਬਾਕੀ ਦੇ ਪਿਆਜ਼ ਵਗੈਰਾ ਕੱਟ ਕੇ ਤਿਆਰ ਕਰਦੇ ਹਾਂ। ਅੰਦਰ ਤੇਗਾ ਸਾਰਾ ਕੌੜਾ ਪਾਣੀ ਨਿਕਲ ਜੂਗਾ, ਫਿਰ ਆਪਾਂ ਸਬਜ਼ੀ ਬਣਾਵਾਂਗੇ। ਨਮਕ ਲਾ ਕੇ ਇਹਨੂੰ ਹੁਣ ਆਪਾਂ ਥੋੜ੍ਹੀ ਦੇਰ ਲਈ ਰੱਖ ਦਾਂਗੇ। ਕਰੇਲੇ ਦੇਖੋ ਆਪਣੇ ਹੋ ਗਏ ਹੋਏ ਆ। ਆਪਾਂ ਇਹਨਾਂ ਨੂੰ ਨਿਚੋੜ ਕੇ ਆਹ ਬਾਕੀ ਦਾ ਸਮਾਨ ਆਪਾਂ ਤਿਆਰ ਕਰ ਲਿਆ ਹੋਇਆ। ਆਹ ਪਿਆਜ਼, ਆਲੂ, ਹਰੀ ਮਿਰਚ ਕੱਟੀ ਆ, ਟਮਾਟਰ ਕੱਟਿਆ ਦੋ ਆਪਾਂ। ਹੁਣ ਆਪਾਂ ਕਰੇਲਿਆਂ ਨੂੰ ਨਿਚੋੜ ਕੇ ਅਲੱਗ ਰੱਖ ਲਵਾਂਗੇ ਅਤੇ ਸਾਰਾ ਪਾਣੀ ਕੱਢ ਦੇਵਾਂਗੇ ਆਪਾਂ ਨਿਚੋੜ ਕੇ, ਫਿਰ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਦੇਖੋ ਇੱਦਾਂ ਇੱਦਾਂ ਕਰਕੇ ਆਪਾਂ ਸਾਰੇ ਕਰ ਲੈਣੇ ਆ ਹੌਲੀ ਹੌਲੀ। ਬਸ ਨਿਚੋੜਨ ਦਾ ਪ੍ਰੋਸੈਸ ਥੋੜ੍ਹਾ ਜਿਹਾ ਔਖਾ ਹੁੰਦਾ, ਤਾਂ ਬਾਕੀ ਸਾਰਾ ਆਰਾਮ ਨਾਲ ਹੋ ਜਾਂਦਾ। ਜੇ ਨਾ ਨਿਚੋੜੋ ਤਾਂ ਫਿਰ ਇਹ ਕੌੜੇ ਬਣ ਜਾਂਦੇ ਆ। ਕੜਾਹੀ 'ਚ ਤੇਲ ਦੇਖੋ ਆਪਣਾ ਗਰਮ ਹੋ ਗਿਆ ਹੋਇਆ ਆ। ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਹੁਣ ਆਪਾਂ ਕਰੇਲੇ ਥੋੜ੍ਹੇ ਥੋੜ੍ਹੇ ਕਰਕੇ ਨਿਚੋੜ ਲਏ ਹੋਏ ਆਪਾਂ ਪਾਵਾਂਗੇ। ਫਰਾਈ ਕਰਾਂਗੇ, ਉਸ ਤੋਂ ਬਾਅਦ ਬਾਕੀ ਸਬਜ਼ੀ ਬਣਾਵਾਂਗੇ ਆਪਾਂ। ਦੋ ਵਾਰੀ ਕਰਕੇ ਆਪਾਂ ਫਰਾਈ ਕਰ ਲਾਂਗੇ ਇਹਨਾਂ ਨੂੰ। ਇਹਨਾਂ ਨੂੰ ਥੋੜ੍ਹਾ ਬਣਨ ਨੂੰ ਟਾਈਮ ਲੱਗਦਾ, ਇਸ ਕਰਕੇ ਆਪਾਂ ਇਹਨਾਂ ਨੂੰ ਪਹਿਲਾਂ ਅਲੱਗ ਬਣਾ ਲਾਂਗੇ, ਫਿਰ ਇਹੀ ਤੇਲ ਦੇ ਵਿੱਚ ਆਪਾਂ ਬਾਕੀ ਸਬਜ਼ੀ ਬਣਾ ਲਾਂਗੇ। ਕਰੇਲੇ ਦੇਖੋ ਆਪਣੇ ਹੋ ਗਏ ਹੋਏ ਨੇ, ਇਹਨੂੰ ਹੁਣ ਆਪਾਂ ਕੱਢ ਲਵਾਂਗੇ। ਕਲਰ ਚੇਂਜ ਹੋ ਗਿਆ ਇਹਨਾਂ ਦਾ, ਇਹਨਾਂ ਨੂੰ ਇੱਦਾਂ ਕਰਕੇ ਤੋੜ ਕੇ ਦੇਖ ਲੱਗਣਾ। ਆਹ ਦੇਖੋ ਕੱਟ ਹੋਣ ਲੱਗ ਗਏ, ਬਸ ਠੀਕ ਆ, ਬਹੁਤੇ ਕਾਲੇ ਨਹੀਂ ਕਰਨੇ ਹੈਗੇ। ਆਪਾਂ ਇਹਨਾਂ ਨੂੰ ਕੱਢ ਕੇ ਪਲੇਟ ਵਿੱਚ ਕੱਢ ਲਵਾਂਗੇ ਅਤੇ ਬਾਕੀ ਦੇ ਰਹਿੰਦੇ ਵੀ ਆਪਾਂ ਇਹ 'ਚ ਪਾ ਦੇਵਾਂਗੇ। ਆਪਾਂ ਸਾਰੇ ਕੱਢ ਲਏ ਹੋਏ ਆ, ਹੁਣ ਪਾਦੇ ਆਪਣੇ ਰਹਿੰਦੇ ਆ, ਆਪਾਂ ਵੀ ਇਹ 'ਚ ਪਾ ਕੇ ਉਹਨਾਂ ਨੂੰ ਵੀ ਕਰ ਲਵਾਂਗੇ। ਉਸ ਤੋਂ ਬਾਅਦ ਸਬਜ਼ੀ ਆਪਣੀ ਬਹੁਤ ਜਲਦੀ ਬਣ ਜੂਗੀ। ਕਰੇਲੇ ਦੇਖੋ ਸਾਰੇ ਆਪਣੇ ਹੋ ਗਏ ਹੋਏ ਆ। ਹੁਣ ਆਪਾਂ ਇਹੀ ਵਾਲਾ ਤੇਲ ਆਪਣਾ ਗਰਮ ਪਿਆ ਆ, ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ। ਇਹ ਵਾਲਾ ਜਿਹੜਾ ਤੇਲ ਹੁੰਦਾ ਕਰੇਲੇ ਭੁੰਨਦੇ ਆ ਜਿਹਦੇ ਵਿੱਚ ਆਪਾਂ, ਇਹ 'ਚ ਆਪਣੇ ਆਪ ਕਰੇਲਿਆਂ ਦਾ ਟੇਸਟ ਆ ਜਾਂਦਾ, ਇਸ ਕਰਕੇ ਇਸ 'ਚ ਬਹੁਤ ਵਧੀਆ ਬਣਦੇ ਆ ਫਿਰ ਦੁਬਾਰਾ। ਵਿੱਚ ਆਪਾਂ ਪਿਆਜ਼ ਪਾ ਤੇ, ਪਿਆਜ਼ ਮਾੜੇ ਜਿਹੇ ਸੌਫਟ ਹੋ ਜਾਣ, ਬਸ ਭੁੰਨਣੇ ਨਹੀਂ ਹੈਗੇ ਆਪਾਂ, ਮਾੜੇ ਸੌਫਟ ਹੀ ਕਰਨੇ ਆ। ਹਰੀ ਮਿਰਚ ਵੀ ਆਪਾਂ ਵਿੱਚ ਪਾ ਦੇਵਾਂਗੇ, ਆਪਾਂ ਕੱਟ ਕੇ ਰੱਖੀ ਹੋਈ ਹੈ ਜਿਹੜੀ। ਲਾਲ ਮਿਰਚ ਨਹੀਂ ਪਾਵਾਂਗੇ ਆਪਾਂ ਕਰੇਲਿਆਂ ਦੇ ਵਿੱਚ, ਸਿਰਫ ਹਰੀ ਮਿਰਚ ਪਾਵਾਂਗੇ, ਕਿਉਂਕਿ ਕਰੇਲੇ ਕਾਫੀ ਹੈਲਦੀ ਹੁੰਦੇ ਆ, ਆਪਣੀ ਹੈਲਥ ਲਈ ਬਹੁਤ ਚੰਗੇ ਹੁੰਦੇ ਆ, ਇਸ ਕਰਕੇ ਇਹਨਾਂ ਨੂੰ ਮੈਂ ਬਾਅਦ 'ਚੋਂ ਨਹੀਂ ਧੋਤਾ ਹੈਗਾ, ਕਿਉਂਕਿ ਬਾਅਦ 'ਚੋਂ ਧੋਣਾ ਫਿਰ ਸਾਰਾ ਉਹਦਾ ਅਸਰ ਵਗੈਰਾ ਨਿਕਲ ਜਾਂਦਾ, ਇਸ ਕਰਕੇ ਪਹਿਲਾਂ ਹੀ ਇਹਨੂੰ ਆਪਾਂ ਧੋ ਕੇ ਕੱਢ ਲਿਆ ਅਤੇ ਪਾਣੀ ਥੋੜ੍ਹਾ ਨਿਚੋੜਤਾ ਬਸ ਆਪਾਂ ਇਹਦਾ। ਜੇ ਬਾਅਦ 'ਚੋਂ ਧੋਵਾਂਗੇ ਆਪਾਂ ਸਾਰਾ ਧੋ ਧੋ ਕੇ ਨਿਚੋੜਾਂਗੇ ਤਾਂ ਉਸ ਤੋਂ ਬਾਅਦ ਸਾਰਾ ਅਸਰ ਇਹਦਾ ਨਿਕਲ ਜੂਗਾ, ਇਹਦਾ ਕੋਈ ਫਾਇਦਾ ਨਹੀਂ ਹੋਣਾ ਆਪਾਂ ਨੂੰ। ਕਾਫੀ ਬਿਮਾਰੀਆਂ ਦੇ ਵਿੱਚ ਲੋਕ ਇਹਨੂੰ ਖਾਂਦੇ ਨੇ, ਇਸ ਕਰਕੇ ਇਹਨਾਂ ਨੂੰ ਜ਼ਿਆਦਾ ਅਸਰ ਨਿਕਲਣਾ ਚਾਹੀਦਾ ਇਹਦਾ। ਮਾੜੇ ਸੌਫਟ ਹੋ ਗਏ,
ਆਪਾਂ ਹੁਣ ਟਮਾਟਰ ਪਾ ਦਾਂਗੇ। ਨਾਲ ਹੀ ਆਪਾਂ ਅਜੇ ਆਲੂ ਆਪਾਂ ਧੋ ਕੇ ਰੱਖੇ ਹੋਏ ਆ, ਆਲੂ ਵੀ ਪਾ ਦਾਂਗੇ। ਬਰੀਕ ਕੱਟੇ ਆਲੂ ਆਪਾਂ ਤਾਂ ਕਿ ਜਲਦੀ ਬਣ ਜਾਣ। ਸਬਜ਼ੀ ਨੂੰ ਮਾੜਾ ਜਿਹਾ ਬਣਾ ਕੇ ਹੁਣ ਆਪਾਂ ਇਹਦੇ 'ਚ ਕਰੇਲੇ ਬਾਅਦ 'ਚ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਭੁੱਜ ਜਾਵੇ ਫਿਰ ਆਪਾਂ ਲੂਣ ਮਿਰਚ ਪਾ ਦਾਂਗੇ। ਲੂਣ ਅਤੇ ਹਲਦੀ ਪਾਵਾਂਗੇ, ਮਿਰਚ ਆਪਾਂ ਪਾਈ ਹੋਈ ਆ ਹਰੀ, ਲਾਲ ਨਹੀਂ ਪਾਵਾਂਗੇ ਹੁਣ ਆਪਾਂ ਇਹ 'ਚ। ਬਹੁਤ ਜਲਦੀ ਬਣ ਜਾਣੇ ਆ ਕਿਉਂਕਿ ਆਲੂ ਬਹੁਤ ਬਰੀਕ ਕੱਟੇ ਹੋਏ ਆ ਆਪਾਂ। ਸਬਜ਼ੀ ਆਪਣੀ ਅੱਧੀ ਕਰਿੱਜ ਵੀ ਹੋਈ ਆ, ਹੁਣ ਆਪਾਂ ਇਹ 'ਚ ਲੂਣ ਅਤੇ ਹਲਦੀ ਪਾ ਦਾਂਗੇ। ਲੂਣ ਆਪਾਂ ਕਰੇਲਿਆਂ ਵਿੱਚ ਵੀ ਪਾਇਆ ਸੀ, ਇਸ ਕਰਕੇ ਜ਼ਿਆਦਾ ਨਹੀਂ ਪਾਵਾਂਗੇ, ਉਹਦਾ ਟੇਸਟ ਵੀ ਥੋੜ੍ਹਾ ਜਿਹਾ ਵਿੱਚ ਹੁੰਦਾ ਆ। ਥੋੜ੍ਹੀ ਜਿਹੀ ਹਲਦੀ ਪਾਵਾਂਗੇ ਬਸ, ਆਪਾਂ ਹੋਰ ਇਹ 'ਚ ਕੋਈ ਮਸਾਲਾ ਕੁਛ ਨਹੀਂ ਪਾਉਣਾ ਹੈਗਾ। ਟਮਾਟਰ ਆਪਾਂ ਥੋੜ੍ਹੇ ਮਿੰਟ ਮੋਟੇ ਕੱਟ ਕੇ ਪਾਏ ਸੀ, ਹੁਣ ਆਪਾਂ ਗਰੇਵੀ ਨਹੀਂ ਬਣਾਉਣੀ, ਬਸ ਇੱਦਾਂ ਹੀ ਆ ਦੇਖੋ ਵਿੱਚ ਇਹਦੇ ਰਹਿਣਗੇ। ਹੁਣ ਆਪਾਂ ਪਕਾ ਲਵਾਂਗੇ ਅਤੇ ਫਿਰ ਇਹਦੇ ਵਿੱਚ ਕਰੇਲੇ ਮਿਕਸ ਕਰ ਦਾਂਗੇ। ਆਲੂ ਦੇਖੋ ਆਪਣੇ ਥੋੜ੍ਹੇ ਜਿਹੇ ਗੱਜੇ, ਬਾਕੀ ਸਬਜ਼ੀ ਬਣ ਗਈ ਆ। ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਹੁਣ, ਤਾਂ ਜੋ ਸਬਜ਼ੀ ਥੱਲੇ ਨਾ ਲੱਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਰਝਾ ਲਾਂਗੇ, ਥੋੜ੍ਹਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਬਸ ਉਹਨੇ ਜਿਹੀ ਸਬਜ਼ੀ ਬਣ ਜਾਣੀ ਆ ਸਾਨੂੰ। ਤਾਂ ਜੋ ਆਲੂ ਚੰਗੀ ਤਰ੍ਹਾਂ ਰਿੱਝ ਜਾਣ, ਕੁਲੀ ਕੁਲੀ ਸਬਜ਼ੀ ਜ਼ਿਆਦਾ ਵਧੀਆ ਲੱਗਦੀ ਹੈ, ਇਹ ਕੱਚੇ ਆਲੂ ਚੰਗੇ ਨਹੀਂ ਲੱਗਦੇ, ਇਸ ਕਰਕੇ ਆਪਾਂ ਆਲੂ ਚੰਗੀ ਤਰ੍ਹਾਂ ਰਿਝਾਉਣੇ ਆ। ਦੇਖੋ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਅਤੇ ਆਲੂ ਚੰਗੀ ਤਰ੍ਹਾਂ ਰਿੱਝ ਜਾਣਗੇ ਇਹਦੇ। ਸਬਜ਼ੀ ਜੀ ਦੇਖੋ ਥੋੜ੍ਹੀ ਜਿਹੀ ਰਹਿੰਦੀ ਹੈ ਜੀ ਬਣਨ ਤੋਂ, ਹੁਣ ਆਪਾਂ ਇਹ 'ਚ ਕਰੇਲੇ ਪਾ ਦਾਂਗੇ, ਤਾਂ ਕਿ ਕਰੇਲਿਆਂ ਦਾ ਅਸਰ ਵੀ ਇਹਦੇ ਵਿੱਚ ਆ ਜਾਵੇ। ਮੈਂ ਤਾਂ ਥੋੜ੍ਹਾ ਜਿਹਾ ਰਿਝਾਵਾਂਗੇ, ਜਿਹੜੇ ਆਲੂ ਰਹਿੰਦੇ ਆ ਮਾੜੇ ਮੋਟੇ ਜੇ ਉਹ ਨਾਲ ਇਹਦੇ ਪੱਕ ਜਾਣਗੇ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜਾਵੇਗੀ। ਦੇਖੋ ਵਧੀਆ ਸਬਜ਼ੀ ਬਣ ਗਈ ਹੋਈ ਆ, ਥੋੜ੍ਹੀ ਦੇਰ ਲਈ ਹੋਰ ਢੱਕ ਕੇ ਪਕਾ ਦੇਵਾਂਗੇ ਹੁਣ ਆਪਾਂ ਇੱਦਾਂ ਨੂੰ। ਇੱਕ ਤੁਸੀਂ ਧਿਆਨ ਰੱਖਣਾ ਕਿ ਜਿਹੜੇ ਕਰੇਲੇ ਤੁਸੀਂ ਪਕਾਉਣੇ ਹੈਗੇ ਆ ਬਹੁਤ ਜ਼ਿਆਦਾ ਨਹੀਂ ਹੈ, ਇਹਨੂੰ ਬਿਲਕੁਲ ਕਾਲੇ ਨਹੀਂ ਕਰਨੇ ਹੈਗੇ, ਬਸ ਥੋੜ੍ਹਾ ਥੋੜ੍ਹੇ ਪੱਕ ਜਾਣ, ਐਂ ਨਹੀਂ ਵੀ ਸਾਰਾ ਅਸਰ ਨਿਕਲ ਜਾਵੇ ਉਹਦਾ, ਫਿਰ ਉਹ ਸੁੱਕੇ ਜਿਹੇ ਵਧੀਆ ਨਹੀਂ ਲੱਗਦੇ ਹੈਗੇ, ਕਿਉਂਕਿ ਆਪਾਂ ਨਿਚੋੜੇ ਹੋਏ ਆ ਕੌੜੇ ਤਾਂ ਰਹਿਣਗੇ ਨਹੀਂ ਇਹ, ਇਸ ਕਰਕੇ ਇਹਨਾਂ ਨੂੰ ਥੋੜ੍ਹਾ ਪਕਾਉਣਾ ਆ, ਬਾਅਦ 'ਚ ਵੀ ਪੱਕ ਜਾਣੇ ਥੋੜ੍ਹੇ ਜਿਹੇ ਹੁਣ ਵਿੱਚ ਇਹ, ਅਤੇ ਆਲੂ ਬਰੀਕ ਕੱਟਣੇ ਆ ਆਪਾਂ ਨੇ ਬਹੁਤ, ਤਾਂ ਜੋ ਇਹ ਨਾਲ ਬਣ ਜਾਣ ਪਿਆਜ਼ਾਂ ਦੇ। ਟਮਾਟਰ ਵੀ ਮੋਟੇ ਕੱਟਣੇ ਆਪਾਂ, ਅਤੇ ਕਰੇਲੇ ਆਪਾਂ ਪਹਿਲਾਂ ਛਿਲ ਚੰਗੀ ਤਰ੍ਹਾਂ ਛਿਲ ਕੇ ਪਹਿਲਾਂ ਹੀ ਸਾਫ਼ ਕਰ ਲੈਣਾ, ਉਹਨਾਂ ਨੂੰ ਧੋ ਕੇ ਹੀ ਛਿਲਣੇ ਨੇ, ਬਾਅਦ 'ਚੋਂ ਨਹੀਂ ਧੋਣੇ ਹੈਗੇ ਆਪਾਂ। ਹੁਣ ਥੋੜ੍ਹੀ ਦੇਰ ਆਪਾਂ ਹੋਰ ਸਿਮ ਕਰਕੇ ਪਕਾ ਲਾਂਗੇ, ਸਬਜ਼ੀ ਆਪਣੀ ਤਿਆਰ ਹੋ ਜੂਗੀ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੋਈ ਆ, ਆਪਾਂ ਇਹ 'ਚ ਹੁਣ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਅਤੇ ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ, ਇਹਨਾਂ ਦੀ ਸਮੈਲ ਵਧੀਆ ਹੋ ਜਾਂਦੀ ਆ। ਹੋਰ ਗਰਮ ਮਸਾਲਾ ਵਗੈਰਾ ਆਪਾਂ ਕੁਛ ਨਹੀਂ ਪਾਉਣਾ, ਜੀਰਾ ਵਗੈਰਾ ਕੁਛ ਨਹੀਂ ਪਾਇਆ ਇਹਦੇ ਵਿੱਚ। ਸਬਜ਼ੀ ਦੇਖੋ ਆਪਣੀ ਵਧੀਆ ਘੁਲ ਗਈ ਹੋਈ ਆ, ਵਧੀਆ ਬਣ ਕੇ ਤਿਆਰ ਹੋ ਗਈ ਹੋਈ ਆ, ਤੁਸੀਂ ਇੱਦਾਂ ਦੀ ਬਣਾਇਓ ਅਤੇ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ ਮੇਰੇ ਨਾਲ। ਓਕੇ, ਥੈਂਕ ਯੂ।